ਖਬਰ ਤਲਵੰਡੀ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਦੋਹਰੇ ਕਤਲ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਘਟਨਾ ਦੇ ਵਿਚਾਲੇ ਪਿਓ ਪੁੱਤ ਦੀ ਮੌਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਕਤੂਰੇ ਨੂੰ ਲੈ ਕੇ ਇਹ ਵਿਵਾਦ ਛਿੜਿਆ ਸੀ, ਜਿਸ ਵਿਚਾਲੇ ਦੋ ਕਹਿ ਸਕਦੇ ਹਾਂ ਕਿ ਪਿਓ ਪੁੱਤ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਮ੍ਰਿਤਕ ਨੇ ਪਿੰਡ ਦੇ ਇੱਕ ਵਿਅਕਤੀ ਤੋਂ ਕਤੂਰਾ ਖਰੀਦਿਆ ਸੀ, ਪਰ ਉਸੇ ਵਿਅਕਤੀ ਨੇ ਕਿਸੇ ਹੋਰ ਨਾਲ ਵੀ ਕਤੂਰਾ ਦੇਣ ਦੀ ਵਾਅਦਾ ਕੀਤਾ ਹੋਇਆ ਸੀ ਅਤੇ ਉਹ ਸੰਬੰਧਿਤ ਧਿਰ 7 ਤੋਂ 8 ਬੰਦੇ ਲੈ ਕੇ ਮ੍ਰਿਤਕ ਦੇ ਘਰ ਪਹੁੰਚਦਾ ਅਤੇ ਫਿਰ ਤੇਜ਼ਧਾਰ ਹਥਿਆਰਾਂ ਨਾਲ ਉਹਨਾਂ 'ਤੇ ਹਮਲਾ ਕਰ ਦਿੱਤਾ ਜਾਂਦਾ ਅਤੇ ਮੌਕੇ 'ਤੇ ਹੀ ਪਰਿਵਾਰ ਦੇ ਕਹਿ ਸਕਦੇ ਹਾਂ ਪਿਓ ਅਤੇ ਪੁੱਤ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇੱਕ ਵਿਅਕਤੀ ਦੇ ਨਾਲ ਉਹ ਸ਼ਖਸ ਵਾਅਦਾ ਕਰ ਚੁੱਕਿਆ ਸੀ ਕਿ ਉਸ ਨੂੰ ਕਤੂਰਾ ਦੇਗਾ, ਪਰ ਉਹ ਮ੍ਰਿਤਕ ਨੂੰ ਕਤੂਰਾ ਦੇ ਦਿੰਦਾ। ਹਾਲਾਂਕਿ ਪਹਿਲਾਂ ਇਹ ਦੋਵੇਂ ਪਿਓ ਪੁੱਤ ਮੰਡੀ ਜਾਂਦੇ ਨੇ ਔਰ ਮੰਡੀਓ ਜਦ ਘਰ ਵਾਪਸ ਆਉਂਦੇ ਹੀ ਨੇ ਤਾਂ ਘਰ ਦੀਆਂ ਕੰਧਾਂ ਟੱਪ ਕੇ ਦੂਸਰੇ ਧਿਰ ਦੇ ਜੋ ਲੋਕ ਹੁੰਦੇ ਨੇ ਉਹ ਇਹਨਾਂ 'ਤੇ ਹਮਲਾ ਬੋਲ ਦਿੰਦੇ ਨੇ। ਹਾਲਾਂਕਿ ਪਹਿਲਾਂ ਤੂੰ ਮੈਂ ਹੁੰਦੀ ਹੈ, ਬਹਿਸਬਾਜ਼ੀ ਤੱਕ ਗੱਲ ਰਹਿੰਦੀ ਹੈ, ਪਰ ਫਿਰ ਉਹ ਤੇਜ਼ਧਾਰ ਹਥਿਆਰਾਂ 'ਤੇ ਇਹਨਾਂ 'ਤੇ ਹਮਲਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਿਓ ਪੁੱਤ ਦੀ ਮੌਕੇ 'ਤੇ ਹੀ ਮੌਤ ਹੋ ਜਾਂਦੀ ਹੈ ਅਤੇ ਇੱਥੋਂ ਤੱਕ ਕਿ ਮ੍ਰਿਤਕ ਦੇ ਬੇਟੇ 'ਤੇ ਵੀ ਹਮਲਾਵਰਾਂ ਵੱਲੋਂ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਮ੍ਰਿਤਕ ਦੀ ਮਾਂ ਉਸ ਬੇਟੇ ਨੂੰ ਬਚਾ ਲੈਂਦੀ ਹੈ ਅਤੇ ਉਹਨਾਂ ਦੇ ਹੱਥ 'ਤੇ ਸੱਟ ਲੱਗਦੀ। ਕਹਿ ਸਕਦੇ ਹਾਂ ਕਿ ਘਰ ਦੀ ਬਜ਼ੁਰਗ ਮਹਿਲਾ ਨੂੰ ਵੀ ਸੱਟਾਂ ਲੱਗੀਆਂ ਨੇ, ਪਰ ਉੱਥੇ ਹੀ ਪਿਓ ਪੁੱਤ ਦੀ ਮੌਤ ਹੋ ਗਈ ਹੈ। ਹਾਲਾਂਕਿ ਰਿਸ਼ਤੇਦਾਰਾਂ ਦਾ ਇਹੀ ਕਹਿਣਾ ਕਿ ਜੋ ਸੰਬੰਧਿਤ ਵਿਅਕਤੀ ਨੇ ਉਹ ਪਹਿਲਾਂ ਹੀ ਨਸ਼ੇ ਦੇ ਵਿੱਚ ਟੱਲੀ ਸਨ ਅਤੇ ਇਸ ਚੀਜ਼ ਨੂੰ ਲੈ ਕੇ ਉਹਨਾਂ ਕਹਿਣਾ ਹੈ ਕਿ ਪਿੰਡ ਵੀ ਗਵਾਹ ਹੈ। ਹਾਲਾਂਕਿ ਮੌਕੇ 'ਤੇ ਪੁਲਿਸ ਪਹੁੰਚਦੀ ਹੈ, ਪੁਲਿਸ ਨੇ ਸੰਬੰਧਿਤ ਜੋ ਬਿਆਨ ਹੈ ਉਹ ਦਰਜ ਕੀਤੇ ਨੇ ਅਤੇ ਅੱਗੇ ਦੀ ਜੋ ਕਾਰਵਾਈ ਹੈ ਉਹ ਸ਼ੁਰੂ ਕੀਤੀ ਹੈ। ਖਬਰ ਤਲਵੰਡੀ ਤੋਂ ਹੈ ਜਿੱਥੇ ਕਿ ਦੋਹਰੇ ਕਤਲ ਦਾ ਮਾਮਲਾ ਜੋ ਹੈ ਸਾਹਮਣੇ ਆਇਆ ਅਤੇ ਫਿਲਹਾਲ ਪੁਲਿਸ ਇਸ ਮਾਮਲੇ 'ਤੇ ਸੰਬੰਧਿਤ ਜੋ ਆਰੋਪੀ ਨੇ ਉਹਨਾਂ ਦੀ ਭਾਲ ਕਰ ਰਹੀ ਹੈ ਅਤੇ ਅੱਗੇ ਦੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।